हेलो एवरीवन वेलकम टू श्री शॉकट स्टडी बिकम्स ईजियर। ਤਾਂ ਆਪਾਂ ਪਹੁੰਚ ਚੁੱਕੇ ਹਾਂ ਜੀ SSSP ਪੰਜਾਬ government.in ਦੀ ऑफिशियल ਵੈਬਸਾਈਟ ਤੇ ਤੁਸੀਂ ਦੇਖ ਸਕਦੇ ਹੋ 10 ਮਾਰਚ ਦੇ ਦੋ ਨਵੇਂ ਨੋਟਿਸ ਉਹਨਾਂ ਨੇ ਜਾਰੀ ਕੀਤੇ ਹੈ ਜਿਹੜੇ ਕਿ ਰਿਲੇਟਡ ਹੈ 1883 ਅਸਾਮੀ ਜਿਹੜੀ ਕਲਰਕ ਦੀ ਨਿਕਲੀਆਂ ਸੀ ਉਹਨਾਂ ਦੇ ਰਿਗਾਰਡਿੰਗ ਦੋ ਨਵੇਂ ਨੋਟਿਸ ਜਿਹੜੇ ਇੱਥੇ ਜਾਰੀ ਕੀਤੇ ਗਏ ਹੈ। ਤਾਂ ਦੇਖਦੇ ਹਾਂ ਜੀ ਕੀ ਕੁਝ ਇਸ ਨੋਟਿਸ ਦੇ ਵਿੱਚ ਜਿਹੜੀ ਇਨਫੋਰਮੇਸ਼ਨ ਦਿੱਤੀ ਹੋਈ ਹੈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਹਾਨੂੰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀ ਲੇਟੈਸਟ ਵੀਡੀਓ ਦੀ ਅਪਡੇਟ ਟਾਈਮ ਸਿਰ ਤੇ ਸਭ ਤੋਂ ਪਹਿਲਾਂ ਮਿਲੇਗੀ। तो शुरू करते जी वीडियो ਨੂੰ। ਸਭ ਤੋਂ ਪਹਿਲੇ ਨੋਟਿਸ ਤੇ ਆਪਾਂ ਦੇਖਦੇ ਹਾਂ ਕੀ ਕੁਝ ਇਹਦੇ ਵਿੱਚ ਲਿਖਿਆ ਹੋਇਆ ਹੈ। ਨੋਟਿਸ ਆਪਣੇ ਸਾਹਮਣੇ ਓਪਨ ਹੋ ਚੁੱਕੀ ਹੈ ਜੀ। ਦੇਖੋ ਫਸਟ ਜਿਹੜਾ ਇਸ ਦੇ ਵਿੱਚ ਪੁਆਇੰਟ ਦਿੱਤਾ ਹੈਗਾ ਉਹ ਹੈ ਕਿ ਇਸ਼ਤਿਹਾਰ ਨੰਬਰ 04/2016 ਅਧੀਨ ਕਲਰਕਾਂ ਦੀਆਂ 1883 ਅਸਾਮੀਆਂ ਜਿਹੜੀਆਂ ਨਿਕਲੀਆਂ ਸੀਗੀਆਂ ਦੀ ਭਰਤੀ ਦੌਰਾਨ ਖਾਲੀ ਰਹਿ ਗਈਆਂ ESM ਜਨਰਲ ਦੀ ਕੈਟੇਗਰੀ ਦੀਆਂ 183 ਅਸਾਮੀਆਂ ਵਿੱਚੋਂ ਸੰਬੰਧਿਤ ਵਿਭਾਗਾਂ ਵੱਲੋਂ ਡੀ ਰਿਜ਼ਰਵ ਕੀਤੀਆਂ ਅਤੇ ਡੀ ਰਿਜ਼ਰਵ ਕੀਤੀਆਂ ਅਸਾਮੀਆਂ ਦੇ ਵਿਰੁੱਧ ਸਿਫਾਰਿਸ਼ ਕੀਤੇ ਉਮੀਦਵਾਰਾਂ ਵਿੱਚੋਂ ਪ੍ਰਾਪਤ ਨੋਨ ਜੁਆਇਨਿੰਗਾਂ ਦੀਆਂ ਅਸਾਮੀਆਂ ਦਾ ਵੇਰਵਾ ਜਿਹੜਾ ਹੈ ਉਹ ਅਨੈਕਜ਼ਰ ਏ ਤੇ ਦਰਸਾਇਆ ਜਾਂਦਾ ਹੈ। ਇਹਨਾਂ ਅਸਾਮੀਆਂ ਵਿਚਾਰੇ ਜਾਣ ਵਾਲੇ ਉਮੀਦਵਾਰਾਂ ਦਾ ਵੇਰਵਾ ਸੂਚੀ ਅਨੈਕਜ਼ਰ ਬੀ ਤੇ ਦਰਸਾਇਆ ਗਿਆ ਹੈ। ਤੇ ਕਿੰਨੀਆਂ ਖਾਲੀ ਅਸਾਮੀਆਂ ਨੇ ਆਪਾਂ ਨੂੰ ਏ ਦੇ ਵਿੱਚ ਦੇਖ ਕੇ ਪਤਾ ਚੱਲ ਜਾਏਗਾ ਤੇ ਕਿਹੜੇ ਉਮੀਦਵਾਰ ਉਹਦੇ ਅਗੇਂਸਟ ਜਿਹੜੇ ਬੁਲਾਏ ਗਏ ਆ ਤਾਂ ਉਹਨੂੰ ਅਨੈਕਜ਼ਰ ਬੀ ਦੇ ਵਿੱਚ ਉਹਨਾਂ ਦਾ ਡਿਟੇਲ ਦਿੱਤਾ ਹੋਇਆ। ਤੇ ਨਾਲ ਹੀ ਇੱਥੇ ਦਿੱਤਾ ਹੋਇਆ ਕਿ ਅਨੈਕਜ਼ਰ ਬੀ ਵਿੱਚ ਦਰਸਾਏ ਉਮੀਦਵਾਰਾਂ ਨੂੰ ਵਿਭਾਗ ਅਲੋਟ ਕਰਨ ਹਿੱਤ ਵਿਭਾਗਾਂ ਦੀ ਪ੍ਰੈਫਰੈਂਸ ਦੇਣ ਲਈ ਮਿਤੀ 12/3/2021 ਨੂੰ ਯਾਨੀ ਕਿ 12 ਮਾਰਚ ਨੂੰ ਦਫ਼ਤਰ ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਵਨ ਭਵਨ ਸੈਕਟਰ 68 ਮੋਹਾਲੀ ਵਿੱਚ ਸਵੇਰੇ 11 ਵਜੇ ਬੁਲਾਇਆ ਜਾਂਦਾ ਹੈ। ਹਾਂਜੀ, ਤਾਂ ਜਨਰਲ ESM ਦੀਆਂ 183 ਅਸਾਮੀਆਂ ਜਿਹੜੀਆਂ ਵਿਭਾਗ ਵੱਲੋਂ ਡੀ ਰਿਜ਼ਰਵ ਕੀਤੀਆਂ ਗਈਆਂ ਸੀ ਤੇ ਉਹਨਾਂ ਡੀ ਰਿਜ਼ਰਵ ਕੀਤੀਆਂ ਅਸਾਮੀਆਂ ਦੇ ਵਿਰੁੱਧ ਸਿਫਾਰਿਸ਼ ਕੀਤੇ ਉਮੀਦਵਾਰ ਵਿੱਚੋਂ ਪ੍ਰਾਪਤ ਨੋਨ ਜੁਆਇਨਿੰਗ ਦੀਆਂ ਜਿਹੜੀਆਂ ਅਸਾਮੀਆਂ ਦਾ ਵੇਰਵਾ ਹੈਗਾ ਜਿੱਥੇ ਜੁਆਇਨਿੰਗ ਹਲੇ ਨਹੀਂ ਹੋਈ ਉਹਨਾਂ ਅਸਾਮੀਆਂ ਤੇ ਖਾਲੀ ਪਈਆਂ ਨੇ ਉਹਨਾਂ ਦਾ ਵੇਰਵਾ ਆ ਚੁੱਕਿਆ ਜੀ। ਨਾਲ ਹੀ ਉਹਨਾਂ ਨੂੰ ਉੱਥੇ ਕਿਹੜੇ ਜਿਹੜੇ ਕੈਂਡੀਡੇਟਸ ਬੁਲਾਏ ਉਹਨਾਂ ਦਾ ਵੇਰਵਾ ਵੀ ਆ ਚੁੱਕਿਆ। 12 ਮਾਰਚ ਨੂੰ ਉਹਨਾਂ ਨੂੰ ਪ੍ਰੈਫਰੈਂਸ ਦੱਸਣ ਲਈ ਆਪਣੀ ਜਿਹੜੀ ਉੱਥੇ ਬੁਲਾਇਆ ਗਿਆ ਸਵੇਰੇ 11 ਵਜੇ। ਐਡਰੈਸ ਜਿਹੜਾ ਸਾਰਾ ਇੱਥੇ ਦਿੱਤਾ ਹੋਇਆ ਤੇ ਨਾਲ ਹੀ ਸੈਕਿੰਡ ਪੁਆਇੰਟ ਦੇ ਵਿੱਚ ਦੇਖੋ ਉਹਨਾਂ ਨੇ ਦਿੱਤਾ ਕਿ ਅਨੈਕਜ਼ਰ ਬੀ ਵਿੱਚ ਦਰਸਾਏ ਗਏ ਜਿਹੜੇ ਉਮੀਦਵਾਰ ਨੇ ਉਹ 12 ਮਾਰਚ ਨੂੰ ਪ੍ਰੈਫਰੈਂਸ ਦੇਣ ਲਈ ਵੀ ਉਹਨਾਂ ਨੂੰ ਕਿਹੜਾ ਡਿਪਾਰਟਮੈਂਟ ਜਿਹੜਾ ਉੱਥੇ ਪ੍ਰੈਫਰੈਂਸ ਉਹ ਚੂਜ਼ ਕਰਨਗੇ ਡਿਪਾਰਟਮੈਂਟ ਦੀ। ਤਾਂ ਅਨੈਕਜ਼ਰ ਸੀ ਦੇ ਵਿੱਚ ਇੱਕ ਪਰਫੋਰਮਾ ਦਿੱਤਾ ਹੋਇਆ ਆਪਾਂ ਨੂੰ ਤੁਹਾਨੂੰ ਦਿਖਾਵਾਂਗੇ। ਉਹ ਪਰਫੋਰਮਾ ਜਿਹੜਾ ਭਰ ਕੇ ਸਮੇਤ ਸਵੈ ਤਸਦੀਕਸ਼ੁਦਾ ਪਛਾਣ ਪੱਤਰ ਯਾਨੀ ਕਿ ਤੁਹਾਡਾ ਕੋਈ ਵੀ ਆਧਾਰ ਕਾਰਡ ਹੋ ਸਕਦਾ ਹੈ, ਵੋਟਰ ਕਾਰਡ ਹੋ ਸਕਦਾ ਹੈ, ਡਰਾਈਵਿੰਗ ਲਾਇਸੈਂਸ ਜਾਂ ਪਾਸਪੋਰਟ ਆਦਿ ਕੁਝ ਵੀ ਹੋ ਸਕਦਾ ਉਹ ਪੇਸ਼ ਤੁਹਾਨੂੰ ਉੱਥੇ ਕਰਨਾ ਹੋਏਗਾ। ਯਾਨੀ ਕਿ ਅਨੈਕਜ਼ਰ ਸੀ ਤੇ ਜਿਹੜਾ ਤੁਹਾਨੂੰ ਪਰਫੋਰਮਾ ਦਿੱਤਾ ਹੋਇਆ ਉਹਦਾ ਫਿਲ ਕਰਕੇ ਲੈ ਕੇ ਹੀ ਜਾਣਾ ਹੈ ਤੇ ਨਾਲ 12 ਤਰੀਕ ਨੂੰ ਤੁਸੀਂ ਆਪਣਾ ਇੱਕ ਨਾਲ ID ਕਾਰਡ ਵੀ ਲੈ ਕੇ ਜਾਣਾ ਹੈ। ਤੀਸਰਾ ਪੁਆਇੰਟ ਇੱਥੇ ਦਿੱਤਾ ਹੈ ਕਿ ਉਮੀਦਵਾਰ ਨੂੰ ਇੱਕ ਵਾਰ ਅਲੋਟ ਕੀਤਾ ਗਿਆ ਵਿਭਾਗ ਬਾਅਦ ਵਿੱਚ ਬਦਲਿਆ ਨਹੀਂ ਜਾਵੇਗਾ ਤੇ ਇਸ ਲਈ ਉਮੀਦਵਾਰਾਂ ਨੂੰ ਪਹਿਲਾਂ ਹੀ ਵਿਭਾਗਾਂ ਲਈ ਆਪਣੀ ਪ੍ਰੈਫਰੈਂਸ ਜਿਹੜੀ ਆ ਉਹ ਨਿਰਧਾਰਿਤ ਕਰਕੇ ਫਾਰਮ ਵਿੱਚ ਭਰ ਕੇ ਲਿਆਉਣਗੇ ਤੇ ਦਫ਼ਤਰ ਵਿੱਚ ਉਮੀਦਵਾਰ ਨੂੰ ਫਾਰਮ ਭਰਨ ਲਈ ਕੋਈ ਵੀ ਸਮਾਂ ਦਿੱਤਾ ਨਹੀਂ ਜਾਊਗਾ। ਤਾਂ ਫਾਰਮ ਤੁਸੀਂ ਆਪਣੇ ਘਰੋਂ ਭਰ ਕੇ ਲੈ ਕੇ ਜਾਣਾ, ਈਵਨ ਪ੍ਰੈਫਰੈਂਸ ਵੀ ਤੁਸੀਂ ਪਹਿਲਾਂ ਹੀ ਭਰ ਕੇ ਲੈ ਕੇ ਜਾਣੀ ਹੈ। ਬਾਅਦ ਦੇ ਵਿੱਚ ਤੁਹਾਨੂੰ ਅਲੋਟ ਕੀਤਾ ਗਿਆ ਵਿਭਾਗ ਚੇਂਜ ਨਹੀਂ ਹੋਏਗਾ। ਫੋਰਥ ਪੁਆਇੰਟ ਆਪਾਂ ਨੂੰ ਦਿੱਤਾ ਹੋਇਆ ਤੇ ਕਾਉਂਸਲਿੰਗ ਉਪਰੰਤ ਵਿਭਾਗ ਅਲੋਟ ਕਰਕੇ ਸੰਬੰਧਿਤ ਵਿਭਾਗ ਨੂੰ ਸਿਫਾਰਿਸ਼ ਭੇਜਣ ਦਾ ਅੰਤਿਮ ਫੈਸਲਾ ਲੈਣ ਦਾ ਹੱਕ ਅਤੇ ਕਿਸੇ ਤਰੁੱਟੀ ਨੂੰ ਸੁਧਾਰਨ ਦਾ ਹੱਕ ਅਧੀਨ ਸੇਵਾਵਾਂ ਚੋਣ ਬੋਰਡ ਕੋਲ ਰਾਖਵਾਂ ਹੈ। ਤੇ ਇਸ ਤੋਂ ਬਾਅਦ ਸਿੰਪਲ ਜੀ ਜਿਹੜੀ ਹਦਾਇਤਾਂ ਜਿਹੜੀਆਂ ਉਹਨਾਂ ਨੇ ਦਿੱਤੀਆਂ ਹੋਈਆਂ ਨੇ ਤੁਸੀਂ ਪੜ੍ਹ ਲੈਣਾ। ਇਹਦੇ ਵਿੱਚ ਨਾਲ ਆਪਾਂ ਇੱਕ ਵਾਰ 8th ਪੁਆਇੰਟ ਦੇਖ ਲੈਂਦੇ ਹਾਂ। ਉਮੀਦਵਾਰਾਂ ਨੂੰ ਸੂਚਿਤ ਕੀਤਾ ਜਾਂਦਾ ਕਿ ਵਿਭਾਗਾਂ ਲਈ ਪ੍ਰੈਫਰੈਂਸ ਦੇਣ ਦਾ ਇਹ ਅੰਤਿਮ ਮੌਕਾ ਹੈ। ਇਸ ਮੌਕੇ ਦੌਰਾਨ ਗੈਰ ਹਾਜ਼ਰ ਰਹਿਣ ਵਾਲੇ ਉਮੀਦਵਾਰਾਂ ਨੂੰ ਹੋਰ ਕੋਈ ਮੌਕਾ ਦਿੱਤਾ ਨਹੀਂ ਜਾਏਗਾ ਤੇ ਗੈਰ ਹਾਜ਼ਰ ਰਹਿਣ ਵਾਲੇ ਉਮੀਦਵਾਰਾਂ ਨੂੰ ਬਚਦੇ ਵਿਭਾਗ ਅਲੋਟ ਕਰ ਦਿੱਤੇ ਜਾਣਗੇ। ਤਾਂ ਜਿਹੜੇ ਐਬਸੈਂਟ ਰਹਿਣਗੇ ਉਹਨਾਂ ਨੂੰ ਪ੍ਰੈਫਰੈਂਸ ਜਿਹੜੀ ਦੇਣ ਲਈ ਕੋਈ ਵੀ ਮੌਕਾ ਤੇ ਨਹੀਂ ਦਿੱਤਾ ਜਾਊਗਾ। ਫਿਰ ਜਿਹੜੇ ਵਿਭਾਗ ਬਚ ਜਾਣਗੇ ਕੋਈ ਵੀ ਵੈਕੈਂਸੀਜ਼ ਜਿਹੜੀ ਖਾਲੀ ਰਹਿ ਜਾਂਦੀ ਹੈ ਤਾਂ ਫਿਰ ਉਹ ਐਬਸੈਂਟੀਜ਼ ਨੂੰ ਮਿਲ ਜਾਣਗੇ ਪਰ ਉਹਨਾਂ ਨੂੰ ਪ੍ਰੈਫਰੈਂਸ ਦੇਣ ਦਾ ਕੋਈ ਅਲੱਗ ਤੋਂ ਇੱਕ ਹੋਰ ਮੌਕਾ ਨਹੀਂ ਮਿਲੇਗਾ। ਹਾਂਜੀ, ਤਾਂ ਇਹ ਰਿਹਾ ਜੀ ਉਹ ਪਰਫੋਰਮਾ ਉਹ ਲਿਸਟ ਜਿਹੜੀ ਹੈਗੀ ਹੈ ਜਿੱਥੇ ਵਿਭਾਗਾਂ ਦੇ ਨਾਮ ਦੇ ਨਾਲ ਖਾਲੀ ਅਸਾਮੀਆਂ ਦੀ ਗਿਣਤੀ ਦਿੱਤੀ ਹੋਈ ਹੈ। ਦਫ਼ਤਰ ਰਜਿਸਟਰ ਸਹਿਕਾਰੀ ਸਭਾਵਾਂ ਵਿਭਾਗ ਪੰਜਾਬ 26 ਪੋਸਟਾਂ ਇੱਥੇ ਖਾਲੀ ਪਈਆਂ ਨੇ ਤੇ ਦਫ਼ਤਰ ਡਿਪਟੀ ਕਮਿਸ਼ਨਰ ਪਠਾਨਕੋਟ ਦੇ ਵਿੱਚ 4 ਪੋਸਟਾਂ ਯਾਨੀ ਕਿ ਟੋਟਲ ਦੇ ਵਿੱਚ 30 ਪੋਸਟਾਂ ਜਿਹੜੀਆਂ ਇੱਥੇ ਖਾਲੀ ਪਈਆਂ ਨੇ ਜੀ। ਇਹ ਹੈਗਾ ਅਨੈਕਜ਼ਰ ਬੀ ਜਿੱਥੇ ਕੈਂਡੀਡੇਟਸ ਦੀ ਜਿਹੜੀ ਹੈਗੀ ਪੂਰੀ ਦਿੱਤੀ ਹੋਈ ਹੈ ਕਿ ਕਿਹੜੇ ਕਿਹੜੇ ਕੈਂਡੀਡੇਟਸ ਨੂੰ ਬੁਲਾਇਆ ਗਿਆ 12 ਮਾਰਚ ਨੂੰ ਸੁਬਾਹ 11 ਵਜੇ। ਟੋਟਲ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਟੋਟਲ 30 ਕੈਂਡੀਡੇਟ ਸੀ ਜਿਹੜੇ ਇੱਥੇ ਕੋਲ ਕੀਤੇ ਗਏ ਆ। ਹਾਂਜੀ, ਤੇ ਨਾਲ ਹੀ ਅਨੈਕਜ਼ਰ ਸੀ ਦੇ ਵਿੱਚ ਉਹਨਾਂ ਨੇ ਪਰਫੋਰਮਾ ਜਿਹੜਾ ਉਹ ਦਿੱਤਾ ਜਿਹੜਾ ਪਰਫੋਰਮਾ ਤੁਹਾਨੂੰ ਘਰੋਂ ਭਰ ਕੇ ਲੈ ਕੇ ਜਾਣਾ ਹੈ। ਇੱਥੇ ਤੁਹਾਡੀ ਜਿਹੜੀ ਆਪਣੀ ਫੋਟੋ ਲੱਗ ਜਾਏਗੀ ਉਸਨੂੰ ਸੈਲਫ ਅਟੈਸਟ ਕਰਨਾ ਹੈ ਯਾਨੀ ਕਿ ਤੁਹਾਨੂੰ ਇੱਥੋਂ ਤੋਂ ਸ਼ੁਰੂ ਕਰਕੇ ਆਪਣੀ ਫੋਟੋ ਤੱਕ ਆਪਣਾ ਨੇਮ ਜਿਹੜਾ ਤੁਸੀਂ ਲਿਖ ਦੇਣਾ ਉਸਨੂੰ ਹੀ ਸੈਲਫ ਅਟੈਸਟ ਕਹਿੰਦੇ ਆ। ਉਸ ਤੋਂ ਬਾਅਦ ਇਹ ਪਰਫੋਰਮੇ ਤੁਹਾਨੂੰ ਇੱਥੇ ਆਪਣਾ ਨਾਮ ਭਰਨਾ ਹੈ, ਇੱਥੇ ਤੁਹਾਡਾ ਫਾਦਰ ਨੇਮ ਆ ਜਾਏਗਾ, ਇੱਥੇ ਤੁਹਾਡਾ ਐਡਰੈਸ ਆ ਜਾਏਗਾ ਕਿ ਤੁਸੀਂ ਕਿੱਥੋਂ ਦੇ ਵਾਸੀ ਹੋ ਤੇ ਨਾਲ ਹੀ ਇੱਥੇ ਤੁਸੀਂ ਆਪਣਾ ਮੈਰਿਟ ਨੰਬਰ ਰਿਜ਼ਲਟ ਦੇ ਅਕੋਰਡਿੰਗ ਜਿਹੜਾ ਤੁਹਾਡਾ ਮੈਰਿਟ ਨੰਬਰ ਸੀਗਾ ਉਹ ਤੁਹਾਨੂੰ ਇੱਥੇ ਫਿਲ ਕਰਨਾ ਹੈ। ਆਪਣਾ ਰੋਲ ਨੰਬਰ ਤੁਸੀਂ ਇੱਥੇ ਫਿਲ ਕਰੋਗੇ, ਆਪਣੀ ਕੈਟੇਗਰੀ ਫਿਲ ਕਰਕੇ ਸਲੈਸ਼ ਪਾ ਕੇ ਕੈਟੇਗਰੀ ਕੋਡ ਜਿਹੜਾ ਤੁਸੀਂ ਇੱਥੇ ਫਿਲ ਕਰੋਗੇ ਤੇ ਨਾਲ ਹੀ ਤੁਹਾਡੇ ਜਿਹੜੇ ਨੰਬਰ ਆਏ ਟੈਸਟ ਦੇ ਵਿੱਚੋਂ ਉਹ ਤੁਸੀਂ ਇੱਥੇ ਫਿਲ ਕਰੋਗੇ। ਉਸ ਤੋਂ ਬਾਅਦ ਤੁਸੀਂ ਆਪਣੇ ਡਿਪਾਰਟਮੈਂਟ ਦੀ ਪ੍ਰੈਫਰੈਂਸ ਜਿਹੜੀ ਤੁਹਾਨੂੰ ਚਾਹੀਦੀ ਹੈ ਉਹ ਤੁਸੀਂ ਇੱਥੇ ਦੋਨੋਂ ਫਿਲ ਕਰੋਗੇ। ਨਾਲ ਇਸ ਪਰਫੋਰਮੇ 'ਤੇ ਤੁਹਾਨੂੰ ਨੱਥੀ ਕਰਨਾ ਹੈ ਆਪਣਾ ਇੱਕ ਪਛਾਣ ਪੱਤਰ ਜਿਸ ਦੇ ਉੱਤੇ ਤੁਹਾਨੂੰ ਆਪਣੀ ਸਿਗਨੇਚਰ ਵੀ ਕਰਨੀ ਹੈ ਯਾਨੀ ਕਿ ਸੈਲਫ ਅਟੈਸਟ ਕਰਨਾ ਹੈ। ਕੋਈ ਵੀ ਹੋ ਸਕਦਾ ਤੁਹਾਡਾ ਕੋਈ ID ਕਾਰਡ ਕੋਈ ਵੀ ਯੂਜ਼ ਕਰ ਸਕਦੇ ਹੋ। ਇੱਥੇ ਡੇਟ ਆ ਜਾਏਗੀ, ਇੱਥੇ ਉਮੀਦਵਾਰ ਦੇ ਹਸਤਾਖਰ ਯਾਨੀ ਕਿ ਤੁਹਾਡੇ ਆਪਣੇ ਸਿਗਨੇਚਰ ਹੋ ਜਾਣਗੇ ਤੇ ਨਾਲ ਹੀ ਇੱਥੇ ਮੋਬਾਈਲ ਨੰਬਰ ਜਿਹੜਾ ਤੁਸੀਂ ਆਪਣਾ ਫਿਲ ਕਰ ਦੇਣਾ।
ਤੇ ਇਸ ਤਰ੍ਹਾਂ ਤੁਸੀਂ ਆਪਣਾ ਪ੍ਰੈਫਰੈਂਸ ਫਾਰਮ ਜਿਹੜਾ ਉਹ ਘਰੋਂ ਹੀ ਭਰ ਕੇ ਲੈ ਕੇ ਜਾਣਾ ਹੈ। ਤੁਸੀਂ ਇੱਥੇ ਦੇਖ ਸਕਦੇ ਹੋ ਕਿ ਅਨੈਕਸਰ ਡੀ ਦੇ ਵਿੱਚ ਕੋਵਿਡ ਮਹਾਮਾਰੀ ਦੇ ਨਾਲ ਰਿਲੇਟਡ ਜਿੰਨੀਆਂ ਵੀ ਜ਼ਰੂਰੀ ਹਦਾਇਤਾਂ ਉਹਨਾਂ ਨੇ ਦਿੱਤੀਆਂ ਉਹ ਤੁਸੀਂ ਸਾਰੀਆਂ ਇੱਥੇ ਫੋਲੋ ਕਰਨੀਆਂ ਨੇ। ਤੇ ਇਹ ਸੀਗਾ ਜੀ ਇਨਫੋਰਮੇਸ਼ਨ, ਤੇ ਕਿਸ ਦੇ ਰਿਗਾਰਡਿੰਗ ਸੀਗੀ, ਇਹ ਸੀਗੀ ਜੀ 1883 ਅਸਾਮੀਆਂ ਜਿਹੜੀ ਕਲਰਕ ਦੀਆਂ ਨਿਕਲੀਆਂ ਸੀ, ਉਹਦੇ ਵਿੱਚ ਜਨਰਲ ESM ਦੀਆਂ ਜੋ ਕੈਟੇਗਰੀਜ਼ ਦੀਆਂ 183 ਅਸਾਮੀਆਂ ਜਿਹੜੇ ਡੀ ਰਿਜ਼ਰਵ ਹੋਈਆਂ ਸੀਗੀਆਂ, ਉਹਨਾਂ ਦੇ ਅਗੇਂਸਟ ਕੁਛ ਉਮੀਦਵਾਰਾਂ ਨੂੰ ਬੁਲਾਇਆ ਗਿਆ। ਟੋਟਲ 30 ਉਮੀਦਵਾਰਾਂ ਨੂੰ ਬੁਲਾਇਆ ਗਿਆ, ਕਿਉਂਕਿ 30 ਐਸੀਆਂ ਪੋਸਟਾਂ ਜਿੱਥੇ ਹਲੇ ਵੀ ਨੋਨ ਜੁਆਇਨਿੰਗ ਹੈਗੀਆਂ, ਯਾਨੀ ਕਿ ਅਸਾਮੀਆਂ ਖਾਲੀ ਪਈਆਂ ਨੇ। ਤਾਂ ਉੱਥੇ ਉਹਨਾਂ ਨੂੰ ਕੁਝ ਕੈਂਡੀਡੇਟਸ ਨੂੰ ਕਾਲ ਕੀਤਾ ਗਿਆ 12 ਤਰੀਕ ਨੂੰ ਸੁਬਾਹ 11 ਵਜੇ ਪ੍ਰੈਫਰੈਂਸ ਜਾਣਨ ਲਈ। ਜਿਹੜਾ ਵੀ ਗੈਰ ਹਾਜ਼ਰ ਹੋਏਗਾ ਉਸਨੂੰ ਪ੍ਰੈਫਰੈਂਸ ਦਾ ਇੱਕ ਹੋਰ ਮੌਕਾ ਨਹੀਂ ਦਿੱਤਾ ਜਾਏਗਾ, ਫਿਰ ਜਿਹੜੀ ਬਚ ਜਾਣਗੀਆਂ ਉਹਨਾਂ ਨੂੰ ਉਹੀ ਮਿਲਣਗੀਆਂ ਅਗਰ ਬਚਣਗੀਆਂ। ਤਾਂ ਇਹ ਹੈ ਕਿ ਤੁਸੀਂ ਆਪਣਾ ਟਾਈਮ ਸਿਰ ਉੱਥੇ ਪਹੁੰਚੋ ਤੇ ਆਪਣੇ ਪ੍ਰੈਫਰੈਂਸਿਸ ਦਾ ਜਿਹੜਾ ਪਰਫਾਰਮ ਹੈ ਘਰੋਂ ਭਰ ਕੇ ਲੈ ਕੇ ਜਾਣਾ, ID ਕਾਰਡ ਇੱਕ ਜ਼ਰੂਰ ਨਾਲ ਲੈ ਕੇ ਜਾਣਾ। ਤੇ ਸੀਗੀ ਜੀ ਇਨਫੋਰਮੇਸ਼ਨ, ਆਈ ਹੋਪ ਤੁਹਾਡੇ ਲਈ ਯੂਜ਼ਫੁਲ ਰਹੀ ਹੋਏਗੀ। ਪਲੀਜ਼ ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਨਾਲੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ, ਜਿਸ ਨਾਲ ਤੁਹਾਨੂੰ ਆਉਣ ਵਾਲੀ ਸਾਰੀ ਲੇਟੈਸਟ ਵੀਡੀਓ ਦੀ ਅਪਡੇਟ ਟਾਈਮ ਸਿਰ ਤੇ ਸਭ ਤੋਂ ਪਹਿਲਾਂ ਮਿਲੇਗੀ। ਥੈਂਕ ਯੂ।